अभी सुन रहे हो चावला न्यूज नेटवर्क टोरंटो CNN टोरंटो। अच्छा, एयरपोर्ट वाले वोल्वो तो करोड़ों की कमाई है। देखो, ये सरकार ने कल अंकड़े पेश किए ने, लालजीत सिंह भुल्लर होर ने कहते कि 13.99 करोड़ किन्ना बन गया, 13.99 करोड़ जो कहते वाल्वो बसा रही है सर कमा लिया है। तो इन्होंने हुण तक जो अंकड़ा दिता कि 72,378,000 सवारियां जिहड़ियां वह असी ढोईयां ने, ताही ये जिहड़ी आमदन है ये हो गई 13.99 करोड़ की। तो कहते कि 15 जून में उद्घाटन किया, वैसे उद्घाटन भी जिहड़ा जबरदस्त सीगा, उदो बिल बुल इन्हों के कढ़ाए असी जिहड़ियां झंडियां दित्तियां सी, खासे समय लई नहीं रुके, बस थोड़ा जिहा समा बिताया सी होटल दे विच, ते लखां दे बिल बने सीगे इन्हां दे, क्योंकि झंडी देने लई भी काफी बड़ा रंगारंग प्रोग्राम उलीकिया गया सीगा। पर यह कहिंदे कि 15 जून तो 3 नवंबर तक का जिहड़ा यह डाटा है, इहदे विच PRTC दीआं वोल्वो बसां विच 24,302 सवारियां ने सफर किया, पंजाब रोडवेज ते पन बस दीआं वोल्वो बसां च 48,076 विद्यार्थी कह रहे सी यात्रियां ने सफर किया, मतलब कि जिहड़े जाण वाले इस अरसे दौरान इस रूट ते। कहिंदे कि सरकार ने टोटल जिहड़ी है 13.99 करोड़ की आमदन की है। हुण इह नैट प्रॉफिट है जां कल्ली आमदन है इहदा नहीं साफ किया, इक हुंदा नैट प्रॉफिट तुहाडा उहदे चों किन्ना है कि खर्चे कढ के उहदा उहदी बचत किन्नी है, जां इहना सारा दस्सिया कि इन्नी रकम है तां खर्चा उहदे विच ही पा दित्ता, उह इह नहीं पता। पर इदां हुण जिवें कर रहे ने लालजीत सिंह भुल्लर वोल्वो बसां वाला, चलो कम वधिया कीता इहनां ने, एवें कमां ਵਧੀਆ ਕੀਤਾ। ਪਰ ਇਹ ਜਿਹੜੇ ਲਾਲਜੀਤ ਸਿੰਘ ਭੁੱਲਰ ਆ, ਜਿਵੇਂ ਪਿਛਲੇ ਦਿਨ ਇਹਨਾਂ ਨੇ ਕਿਹਾ ਕਿ ਅਸੀਂ 43 ਵਾਲੇ ਅੱਡੇ ਚ ਨਹੀਂ ਬੱਸਾਂ ਜਾਣ ਦੇਣੀਆਂ, ਬਾਦਲਾਂ ਦੀਆਂ ਬੱਸਾਂ ਬਾਰੇ ਬਹੁਤ ਪ੍ਰਚਾਰ ਕੀਤਾ, ਹੁਣ ਅੱਜ ਅੰਕੜੇ ਕੱਢ ਦਿੱਤੇ ਨੇ। ਇਹ ਜਿਹੜਾ ਸਾਰਾ ਟਾਈਮ ਲਾਇਆ ਜਾ ਰਿਹਾ, ਮੈਨੂੰ ਇਉਂ ਲੱਗਦਾ ਕਿ ਜਿਹੜੀ ਰੀਸ਼ਫਲਿੰਗ ਦੀ ਕਿਤੇ ਨਾ ਕਿਤੇ ਚਰਚਾ ਹੈ, ਉਹਦੇ ਚ ਲਾਲਜੀਤ ਸਿੰਘ ਭੁੱਲਰ ਆਪਣੇ ਰਿਪੋਰਟ ਕਾਰਡ ਨੂੰ ਮਜ਼ਬੂਤ ਕਰ ਰਹੇ ਆ ਕਿ ਵੇਖੋ ਭੁੱਲਰ ਜਿਹੜਾ ਹੈ ਇਹ ਚੁੱਪ ਕਰਕੇ ਨਹੀਂ ਬੈਠਾ, ਕੰਮ ਕਰਦਾ ਪਿਆ, ਦੇਖ ਲਓ ਜੀ। अच्छा, जिहड़ा हुण सुनील जाखड़ हुणी आ, सुनील जाखड़ हुणे भी मीडिया दे पक्षपात दा मामला जिहड़ा चुक्या, इह काफ़ी गरमाया होया मामला, क्योंकि असीं मीडिया ने जुड़े हुए हाँ, तुहानूं इहदे ते जरूर गल करनी बनदी है, की कहना चाहोगे? देखो, मीडिया पक्षपाती नीति का मसला यह है कि इतने कुछ अखबारों के इश्तहार बंद कर दिए गए ने, तो कुछ अखबार तो चुप ने इस टाइम, पर अजीत तो इस चीज़ को कह लो कि लिखती रूप के लिया चुका है कि उन्होंने इश्तहार जिहड़े बंद कर दिए गए। इश्तहार की कि सरकारी जिहड़ी इश्तहार नीति होंदी है, उहदे विच जिहड़े इंपैनल किए होंगे ने अखबार है जां वैब चैनल है जां प्रिंट वाले, तो उन्होंने इश्तहार दिते जाते हैं। यानी ਤੁਸੀਂ ਦੇਖਿਆ ਹੋਣਾ ਕਿ ਵੈਸੇ ਤੇ ਉਹ ਇੱਕ ਲੰਬੀ ਚੌੜੀ ਹੁੰਦੀ ਹੈ ਇਹਨਾਂ ਦੀ ਜਿਹੜੀ ਮਤਲਬ ਕਿ ਬਣਾਈ ਹੁੰਦੀ ਹੈ ਨਿਯਮਾਵਲੀ ਕਿ ਕਿਹਨੂੰ ਦਿੱਤੇ ਜਾ ਸਕਦੇ ਆ, ਪਰੰਤੂ ਉਹ ਅੱਜ ਕੱਲ੍ਹ ਇੱਕ ਨਵੀਂ ਸੈਟਿੰਗ ਚੱਲੀ ਹੈ ਕਿ ਨੀਤੀਆਂ ਬਦਲ ਜਾਂਦੀਆਂ, ਇਸ਼ਤਿਹਾਰ ਦੀਆਂ ਨੀਤੀਆਂ ਬਦਲ ਜਾਂਦੀਆਂ ਨੇ, ਤਾਂ ਨਵੀਂ ਪਾਲਿਸੀ ਇਹਨਾਂ ਨੇ 2022 ਚ ਲਿਆਂਦੀ ਹੈ। ਹੁਣ ਜਿਹੜਾ ਅਜੀਤ ਅਖਬਾਰ ਹੈ ਉਹਨੂੰ ਤਾਂ ਆਪਾਂ ਵੇਖ ਹੀ ਸਕਦੇ ਹਾਂ ਕਿ ਉਹ ਕਿਸੇ ਵੀ ਇੱਦਾਂ ਤਾਂ ਹੈ ਨਹੀਂ ਗਾ ਕਿ ਕਿਸੇ ਵੀ ਕ੍ਰਾਈਟੇਰੀਆ ਦੇ ਵਿੱਚ ਉਹ ਪਿੱਛੇ ਹੋਏਗਾ, ਕਿਉਂਕਿ ਉਹਨਾਂ ਦੀ ਸਰਕੂਲੇਸ਼ਨ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਪੰਜਾਬ ਦੇ ਵਿੱਚ ਅੱਜ ਵੀ 2 ਹੀ ਅਖਬਾਰ ਨੇ ਜਿਨ੍ਹਾਂ ਦੀ ਸਰਕੂਲੇਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਹੈ, ਦੋਨੇ ਜਲੰਧਰ ਵਾਲੇ, ਦੋਨੇ ਕੰਪੀਟੀਟਰ ਨੇ ਇੱਕ ਦੂਜੇ ਦੇ, ਤਾਂ ਉਹ ਬਹੁਤ ਸਰਕੂਲੇਸ਼ਨ ਹੈ ਉਹਨਾਂ ਦੀ, ਇਹ ਤਾਂ ਮੰਨਣਾ ਪਏਗਾ। ਤਾਂ ਉਹ ਕਿਉਂ ਹੁਣ ਇਸ਼ਤਿਹਾਰ ਬੰਦ ਕੀਤੇ ਗਏ ਸਾਫ਼ ਨਜ਼ਰ ਆਉਂਦਾ, ਸਾਫ਼ ਤੌਰ ਤੇ ਨਜ਼ਰ ਆਉਂਦਾ, ਕਿਉਂਕਿ ਕਿਸੇ ਸਮੇਂ ਕਿਸੇ ਸਰਕਾਰ ਦੇ ਵਿੱਚ ਤੁਹਾਨੂੰ ਪਤਾ ਉਹਨਾਂ ਦੀ ਵੀ ਬੱਲੇ ਬੱਲੇ ਸੀ। ਤਾਂ ਗੱਲ ਇਹ ਆ ਕਿ ਹੁਣ ਇਹ ਇਸ਼ਤਿਹਾਰ ਰੋਕਣ ਦੀ ਜਿਹੜੀ ਮਨਮਾਨੀ ਆ ਉਸ ਨੂੰ ਲੈ ਕੇ ਸਵਾਲ ਚੁੱਕੇ ਜਾ ਰਹੇ ਨੇ, ਇਹ ਗੱਲ ਸੁਨੀਲ ਜਾਖੜ ਨੇ ਚੁੱਕੀ ਆ, ਕਿਉਂਕਿ ਅਜੀਤ ਅਖਬਾਰ ਨੇ ਇਹ ਗੱਲ ਜਿਹੜੀ ਆਪਣੇ ਅਖਬਾਰ ਤੇ ਛਾਪਣੀ ਸਟਾਰਟ ਕਰ ਦਿੱਤੀ। 2 ਅਖਬਾਰ ਹੋਰ ਸੁਣੀਦੇ ਆ ਅਸੀਂ, ਉਹ ਵੀ ਬੋਲਣਗੇ ਚੀਕ ਵੱਜ ਜਾਣੀ ਆ। ਇੱਕ ਚੈਨਲ ਜਿੱਦਾਂ ਦੇਖੀਏ ਨਾ ਕਿ ਬੜਾ ਫਾਸਟਲੀ ਗਰੋ ਹੋਇਆ ਇੰਡੀਆ ਚ, ਫਿਰ ਪੰਜਾਬ ਚ ਝੰਡੇ ਗੱਡੇ ਉਹਨੇ ਅੱਜ ਘਰ ਘਰ ਪਹੁੰਚਿਆ, ਉਹ 4 ਕੁ ਦਿਨ ਤੋਂ ਸਾਨੂੰ ਉਹ ਵੀ ਨੀ ਲੱਭ ਰਿਹਾ ਕੇਬਲ ਤੇ। ਅਸੀਂ ਜਦੋਂ ਸਾਡੇ ਮਿੱਤਰ ਕੰਮ ਕਰਦੇ ਨੇ ਪੁੱਛਿਆ, ਉਹ ਕਹਿੰਦੇ ਯਾਰ ਸਾਨੂੰ ਤੇ ਆਪ ਨੀ ਪਤਾ ਲੱਗ ਰਿਹਾ, ਗਾਂ ਕੇਬਲ ਵਾਲਿਆਂ ਨੂੰ ਪੁੱਛਦੇ, ਕਹਿੰਦੇ ਕੁਛ ਤਕਨੀਕੀ ਕਾਰਨ ਹੈ। ਮੈਂ ਕਿਹਾ ਤਕਨੀਕੀ ਨੀ, ਕਈ ਵਾਰ ਨੀਤੀ ਕਾਰਨ ਵੀ ਆ ਜਾਂਦੇ ਆ। ਅੱਜ ਕੱਲ੍ਹ ਮੀਡੀਆ ਵਾਲਿਆਂ ਨੂੰ ਦਬਾਉਣ ਲਈ ਨੀਤੀ ਕਾਰਨ ਵੀ ਹੈ, ਤਕਨੀਕੀ ਤੇ ਹੁੰਦੀ ਆ, ਤਕਨੀਕੀ ਕਾਰਨ ਤਾਂ ਵੱਖਰੇ ਹੁੰਦੇ ਆ ਕਿ ਕੱਲੇ ਤੁਹਾਡੇ ਚੈਨਲ ਚ ਹੀ ਨੁਕਸ ਪੈਣਾ ਸੀਗਾ,
पर यह है कि जड़ा कुछ चलता पे इस लिहाज न जे देखिए तो ठीक नहीं है कि तुसी एक निरपक्ष नीति रखो। जे कोई आलोचना करता उन्हों भी इश्तहार जाने चाहिए है, जे तुहाडे कोई दम भरता है तो भाई उन्होंने तो तुसी देने ही देने है। तो यही गल सुनील जाखड़ ने कही है कि स्वतंत्र पत्रकारी की आवाज कुचलने लिए ये जरा तुसी कम कर रहे हो ये बहुत गलत है, मतलब कि यह मंदभागा है। तो ये चीजा जड़िया ने पंजाब दे विच वापरियां, तुसी देखे ही है पिछले दिन परचा दर्ज होया सी जी जी चैनल ते, जी और चैनल ते जड़ा परचा दर्ज होया सी उनू भी इसे चीज नाल जोड़ के वेख्या जा रहा वा कि जी असल च वो भी किते ना किते उन्हां दे संगी च गूठा देने वास्ते ही किया गया। लो अगली कॉल ले लेने जी। वेलकम जी। लो जी हाँ जी चावला भाई जी, मिंटू भाई जी, सारा सत श्रीकाल जी। सत श्रीकाल भी, सत श्रीकाल सत श्रीकाल सर। मिंटू भाई जी जिहड़ी आ तुसीं भी वोल्वो बसां दी पीआरटीसी दी कर से कवरेज, इह अपने बठिंडे आ, बठिंडे नूं कोई इन्हां ने चलाई है कि नहीं जी? सारा ही उधर लुधियाणा जलंधर अंबरसर ही है, भी इधर कोई बठिंडे दा रूट कीता जी इन्हां ने जां ऑरबिट ने तां कर लिया जी? हाँ जी बठिंडे तो जी, हाँ जी हाँ जी, जे दिल्ली एयरपोर्ट तो बठिंडे नूं कोई सर्विस चलाई पीआरटीसी ने जी जां रोडवेज ने जी? बठिंडे तो जी मैनू नहीं लगता कि सरकारी बस कोई जाती है, बाकी पता कर लवेंगे क्योंकि जी कोई अड्डे चो तो पता क्योंकि कर लवेंगे, हम खड़े पैर तो नहीं, जब तक मैनू नहीं तुसी नहीं कोई समा दे दो मैं तुहानू कोई पुछ नहीं के करा दस सकदा, दांगा। कोई गल नहीं, मैंने ये सीगा भी अपना इधर ले भी सर्विस चाहिए सी पीआरटीसी नूं, क्योंकि ऑर्बिट ने हो गया 3 महीने चलाती है वाया मानसा भिखी भलाटा, अच्छा ठीक अच्छा है जी, वाया रामपुरा बठिंडा, ਉਹਦੀ ਐਡ ਵੀ ਫੁੱਲ ਅੱਛਾ ਜੀ ਟੀਵੀ ਤੇ ਵੀ ਹੋਰ ਸਾਰੇ ਆਸੇ ਪਾਸੇ ਰਹੀ ਹੈ, ਉਸ ਕਰਕੇ ਮੇਰੇ ਹੁਣ ਖਿਆਲ ਆਇਆ ਸੀ। ਇੱਕ ਮਿੰਟ ਹੋਰ ਰੱਖਿਓ ਠੀਕ ਪ੍ਰੀਤ ਭਾਈ, ਹੈ ਉਹ ਸ਼ਾਇਦ ਬਲੌਕ ਸਾਡੇ ਨਾਲ ਅਗਲੇ ਕਾਲਰ ਨੇ, ਸ਼ਾਇਦ ਉਹ ਕੁਝ ਇਹਦੇ ਜਿੱਦ ਅਪਡੇਟ ਨਾ ਦੇਣੀ ਚਾਹੁੰਦੇ ਹੋਣ। ਵੈਲਕਮ ਜੀ। ਹਾਂਜੀ ਨਹੀਂ ਨਹੀਂ ਮੈਂ ਇਸ ਬਾਰੇ ਤਾਂ ਨਹੀਂ ਚਾਵਲਾ ਜੀ ਹੈਗੀ, ਹੋਲਡ ਰੱਖਿਓ ਤੁਸੀਂ, ਹੋਲਡ ਰੱਖਿਓ। ਹਾਂਜੀ ਪ੍ਰੀਤ ਭਾਈ ਹੋ ਗਈ ਗੱਲ ਪੂਰੀ? ਬਸ ਇਹੀ ਸੀਗਾ ਮਿੰਟੂ ਜੀ, ਕਿਉਂਕਿ ਬਠਿੰਡੇ ਨੂੰ ਬਿਲੋਂਗ ਕਰਕੇ ਤੇ ਤੁਸੀਂ ਪਤਾ ਕਰਿਓ ਜੀ ਜਾਂ ਪੀਆਰਟੀਸੀ ਨੂੰ ਕਿਹੋ ਕੋਈ ਭਾਈ ਇੱਧਰ ਵੀ ਕੋਈ ਸਰਵਿਸ ਚਲਾਉਂਦਾ ਨਹੀਂ ਹੈ ਨਹੀਂ ਕਿ ਜੀ ਮੇਰੇ ਮੇਰੇ ਖਿਆਲ ਦੇ ਨਾਲ ਹੈ ਕੱਲ ਜੀ, ਜਿੰਨਾ ਕੱਲ ਤੱਕ ਮੈਨੂੰ ਕਲੀਅਰ ਕਰ ਲਾਂਗੇ ਆਪਾਂ ਨੂੰ, ਮੈਂ ਕਨਫਰਮ ਕਰ ਕੋਈ ਗੱਲ ਦੂੰਗਾ ਨਹੀਂ, ਤੁਹਾਨੂੰ, ਕੋਈ ਗੱਲ ਨਹੀਂ, ਬਾਕੀ ਹੈ ਨਹੀਂ ਮੈਨੂੰ ਮੈਨੂੰ ਨਹੀਂ ਲੱਗਦਾ ਕਿ ਸਰਕਾਰੀ ਬੱਸ ਬਠਿੰਡੇ ਨੂੰ ਇੱਧਰ ਨੂੰ ਬਠਿੰਡੇ ਨੂੰ ਕਰੋ, ਔਰਬਿਟ ਦਾ ਹੈੱਡਕੁਆਰਟਰ ਬਠਿੰਡਾ ਹੀ ਹੈ ਜੀ, ਬਠਿੰਡੇ ਨੂੰ ਕਰੋ ਕਰੇ। ਓਕੇ ਠੀਕ ਹੈ ਠੀਕ ਹੈ ਇਸ ਬਾਈ, ਥੈਂਕ ਯੂ। ਹਾਂਜੀ ਨੈਕਸਟ ਕਾਲ ਪਲੀਜ਼। ਹੈਲੋ ਸਤਿ ਸ਼੍ਰੀ ਅਕਾਲ ਚਾਵਲਾ ਜੀ, ਮੈਂ ਨਾ ਹੁਣੇ ਆਪਣੇ ਆਇਆ ਜੀ, ਮੈਂ ਲਈ ਸੀਗੀ ਆਪਣੇ ਲੁਧਿਆਣੇ ਤੋਂ ਆਪਣੇ ਦਿੱਲੀ ਏਅਰਪੋਰਟ ਦੀ, ਤੇ ਇਹਨਾਂ ਦੀ ਨਾ ਬੁਕਿੰਗ ਦਾ ਬੜਾ ਪ੍ਰੋਬਲਮ ਹੈਗੀ ਹੈ ਨਾ, ਤਾਂ ਉੱਥੇ ਮੈਂ ਬੱਸ ਸਟੈਂਡ ਤੇ ਚਲੇ ਗਿਆ ਜੀ ਕਾਊਂਟਰ ਉੱਥੇ ਜਮ੍ਹਾਂ ਕਰ ਆਪਣੇ ਨਾ ਟਿਕਟ ਲੈਣ, ਮੈਂ ਕਿਹਾ ਨਾ ਉਹ ਵੀ ਆਨਲਾਈਨ ਮੇਰੇ ਕੋਲ ਕਾਰਡ ਮੈਂ ਲੈ ਕੇ ਨਾ ਗਿਆ ਇੱਥੇ ਆਪਣੇ ਜਿਹੜੇ ਸੀ, ਤੇ ਆਨਲਾਈਨ ਵੀ ਪਤਾ ਕਿ ਪਨਸਬ ਦੀ ਅਲੱਗ ਅਲੱਗ ਵੈਬਸਾਈਟ ਹੈ, ਪੀਆਰਟੀਸੀ ਦੀ ਅਲੱਗ ਵਾ। ਅੱਛਾ ਜੀ, ਤੇ ਬਦਲ ਕੇ ਇੱਕ ਥਾਂ ਨਹੀਂ ਵੀ, ਜੇ ਗਵਰਨਮੈਂਟ ਦੀ ਹੈਗੀ ਤਾਂ ਇੱਕ ਥਾਂ ਤੇ ਇੱਕ ਇੱਕ ਵੈਬਸਾਈਟ ਚਾਹੀਦੀ ਹੈਗੀ ਆ। ਅੱਛਾ ਅੱਛਾ ਅੱਛਾ, ਪਰ ਕਨਫਿਊਜ਼ਿੰਗ ਆ। ਨਹੀਂ ਇਹਨਾਂ ਦੇ ਖਾਤੇ ਅਲੱਗ ਹੈ ਨਾ ਸਰ, ਇਹਨਾਂ ਦੇ ਖਾਤੇ ਅਲੱਗ ਨੇ, ਤੇ ਜੇ ਖਾਤੇ ਅਲੱਗ ਨੇ ਤਾਂ ਇਹ ਵੈਸੇ ਚਾਹੀਦਾ ਕਿ ਵਾਲਵੋ ਨੂੰ ਕੰਬਾਈਨ ਕਰ ਦੇਣ, ਵਾਲਵੋ ਸਰਵਿਸ ਨੂੰ। ਹਾਂਜੀ ਹਾਂਜੀ, ਮੇਰਾ ਕਹਿਣ ਦਾ ਮਤਲਬ ਹੈ ਫਿਰ ਮੈਂ ਤੁਸੀਂ ਮੰਨੋਗੇ ਨਹੀਂ, ਬੱਸ ਤੇ ਮੈਂ ਚਲੇ ਗਿਆ ਫਲਾਣੇ ਕਾਊਂਟਰ ਤੇ ਚਲੇ ਜਾ, ਫਲਾਣੇ ਕਾਊਂਟਰ ਤੇ ਚਲੇ ਜਾ, ਉਹ ਜੀ ਤੁਸੀਂ ਹੁਣ ਘੁੰਮ ਕੇ ਜਾ ਕੇ ਪਿੱਛੇ ਸਮੋ ਉੱਥੇ ਅੱਧਾ ਕਿਲੋਮੀਟਰ ਤੇ ਉੱਥੇ ਹੈ ਜੀ, ਉੱਥੇ ਜਾਓ, ਉੱਥੇ ਗਿਆ ਉਹ ਤਾਂ ਜੀ ਮੁੰਡਾ ਛੁੱਟੀ ਤੇ ਹੈ ਜੀ, ਮੁੰਡਾ ਛੁੱਟੀ ਤੇ ਹੈ ਜੀ। ਮੈਂ ਕਿਹਾ ਫੇਰ ਹੁਣ ਕੀ ਮਰ ਗਏ ਸਾਰੇ? ਮੈਂ ਕਿਹਾ ਹੁਣ ਦੱਸੋ ਛੁੱਟੀ ਤੇ ਉਹ ਆ ਤੇ ਮੈਂ ਪੈਸੇ, ਮਤਲਬ ਪੈਸੇ ਦੇਣ ਆਇਆ ਔਰ ਉਹੀ ਕਰ ਸਕਦਾ ਜੀ? ਭਾਜੀ ਬੜਾ ਮਤਲਬ ਕਿ ਕਨਫਿਊਜ਼ਨ, ਇਹਨਾਂ ਨੂੰ ਇੱਕ ਮਰਜ਼ੀ ਰਾਏ ਦਿਓ ਵੀ ਇਹ ਜਿਹੜਾ ਹੈਗਾ ਨਾ ਜਿਹੜੇ ਹੈਗੇ ਨੇ ਆਪਣੇ ਟਰੈਵਲ ਏਜੰਟ, ਉਹਨਾਂ ਦੇ ਨਾਲ ਕਿ ਪ੍ਰਾਈਵੇਟ ਕੋਈ ਕਿਸੇ ਨੂੰ ਦੇ ਦੇਣ, ਭਾਵੇਂ 200 ਰੁਪਇਆ ਹੋਰ ਲੈ ਲੈਣ। ਇਹ ਬਹੁਤ ਵਧੀਆ ਗੱਲ, ਥੈਂਕ ਯੂ ਜੀ। ਤੇ ਔਰ ਤਕਰੀਬਨ 100% ਹੋਰ ਇਹਨਾਂ ਦਾ ਬਿਜ਼ਨਸ। ਨਹੀਂ ਐਸੇ ਤਾਂ ਵੈਸੇ ਅੱਜ ਕੱਲ੍ਹ ਜਿਹੜਾ ਇੰਟਰਨੈਟ ਰਾਹੀਂ ਪੇ ਕਰੋ, ਤੁਸੀਂ ਆਪਣੀ ਪੇ ਰਸੀਦ ਕੱਢੋ, ਆਨਲਾਈਨ ਨਿਕਲ ਆਉਂਦੀ ਹੈ ਸਾਰਾ ਕੁਝ ਅੱਜ ਕੱਲ੍ਹ ਹੈ ਪੇ ਕੀਤੀ। ਮੈਂ ਦੱਸਣਾ ਚਾਹਵਲਾ ਜੀ, ਆਨਲਾਈਨ ਵੀ ਨਾ ਕਨਫਿਊਜ਼ਿੰਗ ਆ, ਤੁਸੀਂ ਕਨਫਿਊਜ਼ ਹੋ ਜਾਂਦੇ ਜਿਹੜਾ ਪਹਿਲੀ ਵਾਰ ਕਰਦਾ ਹੈਗਾ। ਓਕੇ ਜੀ ਕੋਈ ਨਹੀਂ, ਚਲੋ ਇਹ ਪਹੁੰਚ ਜਾਣੀ ਹੈ ਜੀ ਗੱਲ। ਜੇ ਉਹ ਹੋਵੇ ਨਾ ਵੀ ਕਿਸੇ ਨੂੰ 200 ਰੁਪਇਆ ਕਿਉਂਕਿ ਕੋਈ ਪ੍ਰਾਈਵੇਟ ਏਜੰਸੀ ਨੂੰ ਦੇ ਦੇਣ, ਜਿਹੜੀ ਆਮ ਜਿਹੜੀਆਂ ਐਵਰੇਜ ਹਾਲੇ ਸਿਰਫ ਇਹਨਾਂ ਦੀਆਂ ਜਿਹੜੀਆਂ ਬੱਸ 'ਚ ਨਾ 20 ਸਵਾਰੀਆਂ ਤੇ ਵੱਧ ਨਹੀਂ ਹੁੰਦੀਆਂ, 18-20 ਕੇ ਇੱਥੇ ਕਿਤੇ ਹਾਲੇ ਨੇ ਫੁੱਲ ਨਹੀਂ ਹੁੰਦੀਆਂ ਹੈਗੀਆਂ। ਨਹੀਂ ਨਹੀਂ ਜੀ, ਆਨਲਾਈਨ ਬੁਕਿੰਗ ਨਹੀਂ ਹੁੰਦੀ, ਆਨਲਾਈਨ ਬੁਕਿੰਗ ਤੁਸੀਂ ਜਦੋਂ ਕੱਢੋਗੇ ਨਾ ਜੀ, ਤੁਸੀਂ ਕਨਫਿਊਜ਼ ਹੋ, ਪੀਆਰਟੀਸੀ ਦੀ ਅਲੱਗ ਹੈ ਜੀ, ਇਹਨਾਂ ਨੂੰ ਵੈਸੇ ਪੈਨਸਪ ਦੀ ਅਲੱਗ ਹੈ ਜੀ, ਉਹ ਫੇਰ ਉਹ ਖੋਲਣੀਆਂ ਵੀ ਸੌਖੀਆਂ ਨਹੀਂ ਹੈ ਜੀ ਆਮ ਬੰਦੇ ਲਈ। ਅੱਛਾ, ਇਹਨਾਂ ਨੂੰ ਵੈਸੇ ਚਲੋ ਬਾਕੀ ਦੀਆਂ ਐਡਾਂ ਤਾਂ ਉੱਥੇ ਦੇ ਚਲੋ, ਇਹੋ ਜਿਹੀ ਐਡਾਂ ਜਿਹੜੇ ਇੱਥੇ ਕੈਨੇਡਾ ਅਮਰੀਕਾ ਦੇ ਵਿੱਚ ਬੈਠੇ ਨੇ
ਉਹਨਾਂ ਨੂੰ ਦਿਓ ਥੋੜਾ ਬਹੁਤਾ। ਹਾਂ ਜੀ ਹਾਂ, ਇਹ ਵੀ ਕਰਨਾ ਚਾਹੀਦਾ ਹੈ ਇਹ ਸਾਡੀ ਐਡਵਰਟਾਈਜ਼ਮੈਂਟ ਬਾਹਰਲੇ ਮੁਲਕਾਂ ਦੇ ਵਿੱਚ ਲਾਓ ਆ। ਜਦੋਂ ਤੁਹਾਨੂੰ ਪਤਾ ਐਨਆਰਆਈ ਟੈਗ ਜਿਹੜਾ ਚੱਲੀ ਆ ਆਪਣੀ ਏਅਰਪੋਰਟ ਤੋਂ ਚੱਲੀ ਸੀ, ਕਿੰਨੀ ਪ੍ਰਮੋਸ਼ਨ ਕੀਤੀ ਸੀ ਉਹਨਾਂ ਨੇ ਵਿਦੇਸ਼ਾਂ ਦੇ ਵਿੱਚ, ਹਨਾ ਜੀ ਜੀ, ਮਿਹਰਬਾਨੀ ਜੀ, ਥੈਂਕ ਯੂ ਜੀ। ਇਹ ਤਾਂ ਠੀਕ ਹੋ ਜੀ, ਮੈਂ ਇੰਡੋ ਕੈਨੇਡੀਅਨ ਜਦੋਂ ਚੱਲੀ ਆ ਬੱਸ ਸਭ ਤੋਂ ਜ਼ਿਆਦਾ ਇੱਥੋਂ ਕੈਨੇਡਾ ਤੋਂ ਚੱਲੀ, ਕਿੰਨੀ ਪ੍ਰਮੋਸ਼ਨ ਉਹਨਾਂ ਨੇ ਕੀਤੀ ਸੀਗੀ। ਅਤੇ ਉਹ ਜਿਹੜੀ ਇਨਫੋਰਮੇਸ਼ਨ ਬਾਹਰਲਿਆਂ ਨੂੰ ਇੱਦਾਂ ਦਿੱਤੀ ਜਾ ਸਕਦੀ ਹੈ, ਬਹੁਤ ਸਾਰੇ ਹੋ ਸਕਦਾ ਸੋਸ਼ਲ ਨੈਟਵਰਕ ਮੀਡੀਆ 'ਤੇ ਵੀ ਉਪਾਦਨ ਉੱਥੋਂ ਵੀ ਮਿਲ ਸਕਦੀ ਹੈ। ਖੈਰ ਆਪਾਂ ਅੱਗੇ ਵੱਧਦੇ ਆਪਣਾ ਅਗਲਾ। ਮੈਂ ਦੱਸ ਦਿੰਦਾ ਜੀ, ਜਿੱਥੋਂ ਜਿੱਥੋਂ ਤੋਂ ਇਹ ਬੱਸਾਂ ਚੱਲਦੀਆਂ ਨੇ ਉਹ ਉਹਦੇ 'ਚ ਮੁਕਤਸਰ ਹੈਗਾ, ਮੁਕਤਸਰ ਹੈਗਾ, ਚੰਡੀਗੜ੍ਹ, ਰੂਪਨਗਰ, ਜਲੰਧਰ, ਹੁਸ਼ਿਆਰਪੁਰ, ਲੁਧਿਆਣਾ, ਅੰਮ੍ਰਿਤਸਰ, ਪਠਾਨਕੋਟ, ਮੋਗਾ, ਮੁਕਤਸਰ, ਫਰੀਦਕੋਟ, ਬਠਿੰਡਾ, ਇਹ ਨਾਲ ਹੀ ਆ ਜਾਂਦੇ ਨੇ ਏਰੀਆ। ਤੇ ਹੁਣ ਇਹ ਪਤਾ ਨੀ ਮੁਕਤਸਰ ਵਾਲੀ ਕਿੱਧਰ ਨੂੰ ਇੱਧਰ ਵਾਇਆ ਡਬਲ ਜਾਂਦੀ, ਪਰ ਮੇਰਾ ਖਿਆਲ ਹੈ ਕਿ ਬਠਿੰਡੇ ਵਿੱਚ ਦੀ ਜਾਂਦੀ ਹੋਏਗੀ, ਤਾਂ ਖੈਰ ਬਠਿੰਡਾ ਕਵਰ ਹੋ ਜਾਂਦਾ ਹੋਏਗਾ। ਤੇ ਦੂਜੀ ਗੱਲ ਜਿਹੜੀ ਹੈ ਕਿ ਦੇਖੋ ਇਹ ਚੀਜ਼ਾਂ ਜਿਹੜੀਆਂ ਨੇ ਅਸੀਂ ਤੇ ਕਹਿੰਦੇ ਹਾਂ ਕਿ ਸਰਲ ਬਣਾਓ, ਆ ਅੱਧੀਆਂ ਹੁਣ ਇੱਧਰ ਇਹ ਪੰਜਾਬੀ ਦਾ ਇਹਨਾਂ ਨੇ ਚੱਕਿਆ ਹੋਇਆ ਝੰਡਾ, ਮਾੜੀ ਗੱਲ ਨਹੀਂ ਹੈਗੀ, ਪਰ ਇਹਨਾਂ ਦੀਆਂ ਵੈਬਸਾਈਟਾਂ ਅਸੀਂ ਡੇਲੀ ਖੋਲਦੇ ਹਾਂ, ਉਹ ਵੈਬਸਾਈਟਾਂ, ਕਈ ਵੈਬਸਾਈਟਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਪੰਜਾਬੀ ਚ ਅਪਡੇਟ ਹੀ ਨਹੀਂ ਹੋਈਆਂ। ਤੋ ਇਹ ਸਾਰਾ ਕੁਛ ਹੈ ਕਿ ਸਰਲ ਕਰੋ, ਆ ਜਿੱਦਾਂ ਇਹਨਾਂ ਨੇ ਕਿਹਾ ਭਾਈ ਸਾਹਿਬ ਨੇ ਕਿ ਇਹਨੂੰ ਕੰਬਾਈਨ ਕਰ ਦਿਓ, ਘੱਟੋ ਘੱਟ ਆਨਲਾਈਨ ਬੁਕਿੰਗ ਜਿਹੜੀ ਹੈ ਤਾਂ ਉਹ ਸਾਦੇ ਢੰਗ ਨਾਲ ਹੋਣੀ ਚਾਹੀਦੀ। ਉੱਥੇ ਕਿਹੜਾ ਤੁਸੀਂ ਆਧਾਰ ਕਾਰਡ ਲੈਣੇ ਆ ਲੋਕਾਂ ਦੇ, ਚੱਕ ਕੇ ਜਿਹਨੇ ਬੁਕਿੰਗ ਕਰਨੀ ਅਗਲੇ ਨੇ ਪੈਸੇ ਦੇ ਦੇਣੇ ਆ ਤੁਹਾਨੂੰ। ਸਰਲ ਢੰਗ ਨਾਲ ਉਹਦੀ ਪੇਮੈਂਟ ਮੋਡ ਵੀ ਜਿਹੜਾ ਉਹ ਸਰਲ ਹੋਣਾ ਚਾਹੀਦਾ, ਬਿਲਕੁਲ, ਕਿ ਕਿਸੇ ਵੀ ਬੰਦੇ ਨੇ ਚਾਹੇ ਕੋਈ ਕ੍ਰੈਡਿਟ ਕਾਰਡ ਵਰਤਣਾ, ਡੈਬਿਟ ਕਾਰਡ ਵਰਤਣਾ, ਪੇਟੀਐਮ ਵਰਤਣਾ, ਫੋਨ ਪੇ ਵਰਤਣਾ, ਗੂਗਲ ਪੇ ਵਰਤਣਾ, ਉਹ ਸਾਰੇ ਆਪਸ਼ਨ ਉਹਨੂੰ ਇੱਕ ਮਿੰਟ ਦਾ ਕੰਮ ਹੋਵੇ। ਇਹ ਸਾਡੇ ਰੇਲਵੇ ਦੀ ਟਿਕਟ ਆਮ ਬੰਦਾ ਬੁੱਕ ਨਹੀਂ ਕਰਾ ਸਕਦਾ ਇੰਡੀਆ ਚ, ਅਸੀਂ ਇੱਥੇ ਇੱਥੇ ਮਤਲਬ ਕਿ ਮੱਥਾ ਮਾਰਦੇ ਰਹਿੰਦੇ ਹਾਂ ਇਹਨਾਂ ਚੀਜ਼ਾਂ ਤੇ। ਤੁਹਾਨੂੰ ਵੈਬਸਾਈਟ ਖੋਲ ਕੇ ਦੇ ਦੇਵਾਂਗੇ ਨਾ, ਤਾਂ ਮੈਨੂੰ ਲੱਗਦਾ ਕਿ ਤੁਸੀਂ ਇੱਥੇ ਸਾਰਾ ਕੁਛ ਕਰਦੇ ਹੋ ਨਾਲੇ ਆਪਣੇ ਹੱਥੀ, ਤਾਂ ਤੁਸੀਂ ਤੁਸੀਂ ਵੀ ਭੰਬਲ ਭੂਸੇ ਚ ਪੈ ਜਾਓ। ਬਿਲਕੁਲ, ਤੁਹਾਡੀ ਗੱਲ ਸਹੀ ਹੈ, ਇੰਨੀਆਂ ਫਾਰਮੈਲਿਟੀਆਂ ਨੇ। ਸੋ ਇਸ ਕਰਕੇ ਇਹ ਚੀਜ਼ਾਂ ਸਰਲ ਹੋਣੀਆਂ ਚਾਹੀਦੀਆਂ। ਜਹਾਜ਼ ਦੀ ਟਿਕਟ ਬੁੱਕ ਕਰਨੀ ਹੋਵੇ ਨਾ, ਅਸੀਂ ਮਤਲਬ ਡੋਮੈਸਟਿਕ ਆਪ ਕਰਦੇ ਹਾਂ, ਲੋਕੀ ਹੁਣ ਇੰਡੀਆ ਦੀ ਵੀ ਕਰ ਲੈਂਦੇ ਨੇ, ਬੜੀ ਸਿੰਪਲ ਆ, ਟਰਾਂਟੋ ਟੂ ਦਿੱਲੀ, ਦੈਟਸ ਇਟ। ਕਿਹੜੀ ਤਰੀਕ ਨੂੰ ਜਾਣਾ, ਕਿਹੜੀ ਤਰੀਕ ਨੂੰ ਆਉਣਾ, ਆਰ ਓ ਜੀ ਆਹ ਰੇਟ ਆ, ਨਾਲ ਹੀ ਰੇਟ ਆ ਜਾਂਦਾ, ਯੂ ਵਾਂਟ ਬਾਏ ਨਾਓ, ਓਕੇ ਜੀ, ਕਲਿੱਕ, ਆਪਣਾ ਨਾਮ, ਫੋਨ ਨੰਬਰ ਜੋ ਵੀ ਪਾਉਣਾ, ਅਤੇ ਤੁਹਾਡੀ ਟਿਕਟ ਬੁੱਕ ਹੋ ਜਾਂਦੀ। ਵੀਜ਼ਾ ਮਾਸਟਰ ਕਾਰਡ ਦਿਓ, ਚੱਲ ਮੇਰੇ ਭਾਈ ਕੱਢੋ ਪ੍ਰਿੰਟ ਆਊਟ, ਵਿਦ ਇਨ ਜਿਹੜੇ ਫਾਸਟ ਨੇ 5 ਮਿੰਟ ਦੇ ਵਿੱਚ ਤੁਸੀਂ ਆਪਣੀ ਟਿਕਟ ਬੁੱਕ ਕਰ ਸਕਦੇ ਹੋ। ਇੰਨਾ ਸਿੰਪਲ ਬਣਾਏ ਹੋਏ ਇਹਨਾਂ ਨੇ, ਪਤਾ ਨਹੀਂ ਉੱਥੇ ਕਿਉਂ ਮਤਲਬ ਆਈ ਡੋਂਟ ਨੋ। ਖੈਰ ਕਾਲਰ ਵੀ ਨੇ ਅਤੇ ਰੁੱਤ ਰੇਡਾਂ ਦੀ ਉਹਦੀ ਗੱਲ ਕਰਦੇ ਹਾਂ, ਲੱਗਦਾ ਸਾਡੇ ਕਾਲਰ ਰੇਡ ਪਾਉਣਾ ਚਾਹੁੰਦੇ ਨੇ ਪਹਿਲਾਂ। ਰੇਡਾਂ ਦੀ ਰੁੱਤ 'ਤੇ ਪਰਤਿੰਦਰ ਸਿੰਘ ਚਾਹਲ ਦੀਆਂ ਜਾਇਦਾਦਾਂ ਦੀ ਪੇਮਾਇਸ਼ ਜਾਰੀ। ਹਾਂਜੀ, ਵੈਲਕਮ ਜੀ ਅਗੇਨ। ਹਾਂਜੀ ਚਾਹਲਾ ਜੀ, ਜੀ ਤੁਸੀਂ ਹੁਣ ਇੰਡੀਆ ਜਾਣਾ ਜੀ, ਜੀ ਤੁਸੀਂ ਇਹਨਾਂ ਨੂੰ ਜੀ ਤੁਸੀਂ ਇਹ ਸੁਝਾ ਦਿਓ, ਇੱਕ ਤਾਂ ਜਿਹੜੇ ਬਾਈ ਜੀ ਦੀਆਂ ਪ੍ਰੋਬਲਮ ਆਈ ਹੈ, ਖਰੇ ਸਾਰਿਆਂ ਦੀ ਪ੍ਰੋਬਲਮ ਹੋਊਗੀ, ਠੀਕ ਹੈ ਜੀ, ਇੱਕ ਉਹ ਕੰਬਾਈਨ ਕਰਦੇ ਆ ਤਾਂ ਉਹਦੇ ਚ ਇੱਕ ਫਾਇਦਾ ਜ਼ਰੂਰ ਹੋਊ। ਮੇਰੇ ਅੱਗੇ ਮਹਾਤੜ ਨੇ ਕਿਸੇ ਨੇ ਵੀ ਜਾਣਾ ਹੈ, ਉੱਥੇ ਡਜ਼ ਨਾ ਮੈਟਰ ਪੀ ਆਰ ਟੀ ਸੀ ਰੈਡੀ ਟੂ ਗੋ ਖੜੀ ਹੈ ਜਾਂ ਪਨਸਪ ਖੜੀ ਹੈ, ਬੰਦਾ ਚੜ੍ਹ ਤਾਂ ਸਕਦਾ ਨਾ, ਕਿਰਾਇਆ ਹੀ ਦੇਣਾ, ਉਹ ਜਾਣਾ ਤਾਂ ਗੌਰਮੈਂਟ ਦੇ ਖਾਤੇ 'ਚ ਹੀ ਹੈ। ਜੋ ਕੰਬਾਈਨ ਹੋ ਜੇ ਮੇਰੇ ਖਿਆਲ 'ਚ ਇੱਥੋਂ ਵਾਲੇ ਪੈਸੰਜਰ ਜਿਹੜੇ ਕੋਈ ਵੀ ਬਾਹਰ ਲੈ ਐਨ ਆਰ ਆਈ ਉਹਨੂੰ ਫਾਇਦਾ ਹੋਊਗਾ ਵੀ ਜਿਹੜੀ ਬੱਸ ਖੜੀ ਹੈ ਦੋਨਾਂ 'ਚ ਰੇਟ ਟੂ ਗੋ ਤੇ ਜਾ ਸਕਦਾ। ਨਹੀਂ ਇਹਦਾ ਪੀ ਆਰ ਟੀ ਵਾਲੇ ਕਹਿਣਗੇ ਜੀ ਪਨਸਪ ਦੀ ਟਿਕਟ ਹੈ, ਪਨਸਪ ਵਾਲੇ ਕਹਿੰਦੇ ਨਹੀਂ ਜੀ ਤੁਹਾਡੀ ਪੀ ਆਰ ਟੀ ਸੀ ਦੀ, ਇਹ ਵੀ ਜਮ ਪੈਂਦਾ ਹੋਊ ਜੀ ਉੱਥੇ ਜੀ। ਉਸ ਕਰਕੇ ਤੁਸੀਂ ਜਾਣਾ ਹੈਗਾ ਤੇ ਮਿੰਟੂ ਬਾਈ ਜੀ ਤੁਸੀਂ ਮਾੜੇ ਜੇ ਇਹਦੇ ਬਾਰੇ ਕਰਿਓ ਗੱਲਬਾਤ ਲੋਕਾਂ ਦੀ ਸਹੂਲਤ ਵਾਸਤੇ, ਮੈਂ ਇੱਕ ਚਾਹ ਦਾ ਕੱਪ ਪੀ ਕੇ ਫਸ ਗਿਆ ਸੀਗਾ ਇੱਕ ਵਾਰੀ ਬਹੁਤ ਬਜ਼ੂਤਾ, ਤੇ ਮੈਂ ਤਾਂ ਆਪਦੇ ਸਹੁਰੇ ਵੀ ਚੰਡੀਗੜ੍ਹ ਜਾਣਾ ਤਾਂ ਲੁਕ ਕੇ ਜਾਣਾ ਕਿ ਕੋਈ ਮੈਨੂੰ ਰਾਹ ਚ ਮੇਰਾ ਜਾਣੂ ਸਰਕਾਰ ਚ ਬੈਠਾ ਬੰਦਾ ਨਾ ਮਿਲ ਜਾਵੇ, ਕਿਉਂਕਿ ਉਹਨਾਂ ਦਾ ਸ਼ਹਿਰ ਵੀ ਰਾਹ ਚ ਪੈਂਦਾ, ਇਸ ਕਰਕੇ ਮੈਂ ਤਾਂ ਪਰੇ ਲੰਘ ਜਾਣਾ। ਮੈਂ ਪਰ ਤੁਹਾਡਾ ਸੁਝਾਅ ਜ਼ਰੂਰ ਭੇਜ ਦੂੰਗਾ। ਥੈਂਕ ਯੂ। ਤੇ ਮਿੰਟੂ ਬਾਈ ਜਿਹੜੇ ਐਨ ਆਰ ਆਈ ਅਸੀਂ ਕੋਈ ਵੀ ਮੁਲਕ ਚ ਬਾਹਰ ਬੈਠੇ ਆ ਨਾ, ਅਸੀਂ ਸਾਡੇ ਕੰਟਰੀ ਦੀ ਸਾਡੀ ਸਟੇਟ ਦੀ ਤਰੱਕੀ ਚਾਹੁੰਦੇ ਆ। ਹਾਲਾਂਕਿ ਮੈਂ ਕਦੇ ਵੀ ਨੈਵਰ ਬਾਏ ਬੱਸ ਟਰੈਵਲ ਨਹੀਂ ਕੀਤਾ ਦਿੱਲੀ ਨੂੰ ਕਦੇ ਵੀ, ਨਾ ਜਦੋਂ ਉੱਥੇ ਦੀ ਜਾਂ ਜਦੋਂ ਬਾਹਰ ਆਏ ਆ, ਪਰ ਮੈਂ ਜ਼ਰੂਰ ਸੋਚਦਾ ਹਾਂ ਅੱਜ ਵੀ ਜੇ ਬਠਿੰਡੇ ਨੂੰ ਕੋਈ ਸਹੂਲਤ ਹੋਵੇ ਤਾਂ ਚਲੋ ਯਾਰ ਵੀ ਆਪਾਂ ਉੱਥੇ ਗੱਡੀਆਂ ਹੋਰ ਵੀ ਲੈ ਕੇ ਵੀ ਜਾਂਦੇ ਹਾਂ, ਤੇ ਉਹੀ ਯਾਰ ਸਾਡੇ ਗੌਰਮੈਂਟ ਦੇ ਖਾਤੇ 'ਚ ਕੁਛ ਨਾ ਕੁਛ 5-4 ਹਜ਼ਾਰ ਰੁਪਇਆ ਕੋਈ ਆਉਣ ਜਾਣ ਦਾ ਬਣ ਜੂਗਾ ਉਹਨਾਂ ਨੂੰ। ਬਹੁਤ ਵਧੀਆ ਪ੍ਰੀਤ ਬਾਈ, ਥੈਂਕ ਯੂ।
ਅਸੀਂ ਵੀ ਬੇਨਤੀ ਕਰ ਦਾਂਗੇ ਕਿ ਚਲੋ ਲਾਲ ਸਿੰਘ ਭੁੱਲਰ ਤੱਕ ਤੁਸੀਂ ਮੈਸੇਜ ਪਹੁੰਚਾਉਣਾ, ਬਾਕੀ ਵੀ ਸਾਡੀ ਵੀਡੀਓ ਆਡੀਓ ਪਹੁੰਚਾਉਂਦੇ ਹੋ ਉੱਥੇ, ਤੇ ਕੱਟ ਵੱਟ ਕਿਹਾ ਵੀ ਪਹੁੰਚਾ ਦਿਓ ਵੀ ਸਾਡੇ ਇਸ ਵੱਲੋਂ ਜਿਹੜਾ ਆ ਸੁਨੇਹਾ ਵੀ ਆ ਇੱਦਾਂ ਕਰ ਲਓ, ਫਾਇਦਾ ਹੋ ਜਾਊਗਾ ਤੇ ਯਾਤਰੀਆਂ ਦਾ ਵੀ ਫਾਇਦਾ ਹੋਜੂ। ਰੇਡਾਂ ਦੀ ਰੁੱਤ, ਪਰ ਇੰਦਰ ਸਿੰਘ ਚਾਹਲ ਦੀ ਜਾਇਦਾਦਾਂ ਦੀ ਪੈਮਾਇਸ਼ ਜਾਰੀ, ਸਮਾਂ ਵੈਸੇ ਹੋ ਗਿਆ, ਕੀ ਕਹਿਣਾ ਚਾਹੋਗੇ? ਹਾਂਜੀ, ਪੈਮਾਇਸ਼ ਜਾਰੀ ਹੈ, ਦੋ ਦਿਨ ਹੋ ਗਏ ਆ। ਇੱਧਰ ਸਿੰਗਰਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੀਗੀਆਂ ਤਾਂ ਉਹ ਤਾਂ ਹੁਣ ਇੱਕ ਵਾਰੀ ਥੋੜਾ ਜਿਹਾ ਕਹਿ ਲਓ ਕਿ ਘਟੀਆਂ ਨੇ, ਕਿਉਂਕਿ ਰੇਡ ਖਤਮ ਹੋ ਗਈ ਹੈ 40 ਘੰਟੇ ਦੇ ਕਰੀਬ। ਕਮਰ ਗਰੇਵਾਲ ਤੇ ਇੱਧਰ ਚੱਲੀ ਆ ਰਣਜੀਤ ਬਾਵਾ ਦੇ ਘਰ ਤੇ ਰੇਡ, ਉਹ ਰਾਤੀ ਖਤਮ ਹੋ ਗਏ ਸੀਗੇ, ਪਰ ਕੱਲ ਸ਼ਾਮ ਤੱਕ ਪਰਤਿੰਦਰ ਸਿੰਘ ਚਹਿਲ ਦੀਆਂ ਜਿਹੜੀਆਂ ਪ੍ਰੋਪਰਟੀਆਂ ਨੇ ਉਹਨਾਂ ਦੀ ਪੈਮਾਇਸ਼ ਜਾਰੀ ਸੀ। ਦੋ ਟੀਮਾਂ ਬਣਾਈਆਂ ਨੇ ਦੱਸਦੇ ਇਹਨਾਂ ਨੇ, ਇੱਕ ਫਾਈਨੈਂਸ਼ੀਅਲੀ ਲੈਣ ਦੇਣ ਜਿਹੜੇ ਆ ਉਹ ਦੇਖ ਰਹੀ ਆ, ਦੂਜੀ ਜਾਇਦਾਦ ਦੇਖ ਰਹੀ ਆ। ਤਾਂ ਪਰਤਿੰਦਰ ਸਿੰਘ ਚਹਿਲ ਸਭ ਨੂੰ ਪਤਾ ਹੀ ਆ ਕਿ ਅਮਰਿੰਦਰ ਸਿੰਘ ਦੇ ਬੇਹੱਦ ਕਰੀਬੀ, ਔਰ ਪਹਿਲਾਂ ਵੀ ਜੇਲ੍ਹ ਦੀ ਹਵਾ ਖਾ ਚੁੱਕੇ ਨੇ। ਜਦੋਂ ਬਾਦਲ ਸਰਕਾਰ ਆਈ ਸੀ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਪਤਾ ਇਹਨਾਂ ਦੀ ਰਾਸ਼ੀ ਦੇ ਵਿੱਚ ਹੀ ਜਿਹੜਾ ਸੀ ਨਾ ਰਾਹੂ ਕੇਤੂ, ਉਹ ਹੀ ਰੁੱਸਿਆ ਸੀਗਾ ਤੇ ਇਹਨਾਂ ਨੂੰ ਚੱਕਿਆ ਸੀਗਾ ਸਭ ਤੋਂ ਪਹਿਲਾਂ। ਤੋ ਇਹ ਫਿਰ ਉਸ ਕੇਸ ਦੇ ਵਿੱਚ ਬਰੀ ਵੀ ਹੋ ਗਏ ਸਨ। ਕੇਸ ਵੀ ਬੜੇ ਅਜੀਬੋ ਗਰੀਬ ਜੇ ਪਾ ਦਿੱਤੇ ਸੀ, ਕਹਿੰਦੇ ਜੀ ਮਰਸਡੀਜ਼ ਬੈਂਜ ਲੈ ਕੇ ਭੱਜ ਗਏ ਨੇ, ਪੈਸੇ ਨੀ ਦਿੱਤੇ। ਰਸੋਈ ਕਹਿੰਦੇ ਜੀ ਆ ਜਿਹੜੀ ਆਪਾਂ ਘਰਾਂ ਚ ਰਸੋਈ ਬਣਾਉਂਦੇ ਆ, ਕਹਿੰਦੇ ਇਹਦਾ ਕੰਮ ਕਰਾ ਲਿਆ ਤੇ ਠੇਕੇਦਾਰ ਨੂੰ ਪੈਸੇ ਨਹੀਂ ਦਿੱਤੇ। ਤਾਂ ਫਿਰ ਨਾਲ ਵਿਜੀਲੈਂਸ ਵਾਲਾ ਕੇਸ ਦਰਜ ਕਰ ਦਿੱਤਾ, ਪਰ ਉਹ ਬਰੀ ਹੋ ਗਏ ਸਾਰੇ ਵਿਜੀਲੈਂਸ ਵਾਲੇ, ਮੁਕਰ ਮੱਕਰ ਗਏ, ਗਵਾ ਜਾਂਦੇ ਆ ਕਿਸੇ ਇਹਨਾਂ ਦੇ। ਤਾਂ ਉਦੋਂ ਬਾਅਦ ਫਿਰ ਅਮਰਿੰਦਰ ਸਿੰਘ ਦੀ ਸਰਕਾਰ ਆਈ ਤਾਂ ਫਿਰ ਇਹਨਾਂ ਦੀ ਚੜ੍ਹਤ ਰਹੀ ਹੈ। ਤਾਂ ਹੁਣ ਸਰਕਾਰ ਫਿਰ ਬਦਲੀ ਆ ਤਾਂ ਫੀਤਾ ਉਹਨਾਂ ਨੇ ਫਿਰ ਚੁੱਕ ਲਿਆ ਵਿਜੀਲੈਂਸ ਵਾਲਿਆਂ ਨੇ। ਹੁਣ ਵਿਜੀਲੈਂਸ ਵਾਲੇ ਵੀ ਵੇਖ ਲਓ ਕਿਹੜੇ ਮੂੰਹ ਨਾਲ ਜਾਂਦੇ ਆ, ਕਿ ਜਿਹੜੇ ਬੰਦੇ ਦੇ ਖਿਲਾਫ ਇੰਨੇ ਬਣਾਏ ਕੇਸਾਂ ਚੋਂ ਬਰੀ ਹੋ ਗਏ ਤੇ 70 ਗਵਾਹ ਤੁਹਾਡੇ ਮੁਕਰੇ, ਫੀਤੇ ਚੁੱਕ ਕੇ ਫਿਰ ਉਹਦੀ ਜਾ ਕੇ ਫਰਸ਼ ਮਿੰਟਦੇ ਫਿਰਦੇ ਨੇ। ਬਹੁਤ ਬਹੁਤ ਸ਼ੁਕਰੀਆ ਮਿੰਟੀ, ਥੈਂਕ ਯੂ ਵੈਰੀ ਮਚ, ਧੰਨਵਾਦ ਜੀ। ਤੁਸੀਂ ਸੁਣ ਰਹੇ ਹੋ ਚਾਵਲਾ ਨਿਊਜ਼ ਨੈਟਵਰਕ ਟੋਰਾਂਟੋ, CNN ਟੋਰਾਂਟੋ।